بالای سنهال ساز می آکال ہن میں بینتی کرن جا رہا ہوں شرومنی اکالی دل دے قومی پردھان اور جنہ نے اس لڑائی دے اندر پچھلے 34 سالاں توں ہر او لمحے نوں ہر اس وقت نوں ہر سمیں اپنا یوگدان دیتا ایسے ساڈے پردھان سردار سکھبیر سنگھ جی بادل صاحب سردار منجیت سنگھ جی جی کے صاحب نال سب تو پہلا انہاں نوں شہیداں نوں شردانجلی دے سمن ارپت کرنگے اور پھر سردار سکھبیر سنگھ جی بادل صاحب تانوں سمبودھن کرنگے گرو پیاری سات سنگت جی گج کے فتح بلاؤ واہگرو جی کا خالصہ واہگرو جی کی فتح ہندوستان دی آبادی دنیا وچ چین دے بعد دوجے نمبر تے آؤندی ہے اپنا دیش ایک ایجا ملک ہے جتھے دنیا دے سارے ترماں دے لوگ رہندے ہیں انہاں سارے ترماں وچوں ایک ترم سکھ ترم ہے جیڑی گنتی پاویں کٹ ہے پر چھوٹی جی قوم نے بڑا ناں کمایا کلے دیش نہیں دنیا چ دیش دی آزادی وچ سب تو ودھ قربانیاں سکھ بھن بھراواں نے دتیاں انگریزاں نے دیش دی جو آزادی لڑ رہے سی ایک کالا پانی جیل بنائی جتھے انہوں نے جو آزادی دی لڑائی لڑ رہے سی سب تو سخت جیل وہ بنائی اتھے بھیجے انڈمان نکوبار آئیلنڈ جے تسی اتھے جاؤں میں بھی اتھے گیا 90% تو ود لوگ جو رکھے گئے سی اپنے سکھ بھن بھرا سی آزادی دی لڑائی وچ پھانسی دیتے گئے اپنے دیش واسی انہاں چوں 85% ود اپنے سکھ بھرا سی دیش الگ ہوا جو سب تو ود قربانیاں اتیاچار بارڈر تے پاکستان وچ جو اپنے بچھڑے نقصان پنجاب دا ہویا اپنی قوم دا ہویا پنجاب اپنے دیش دے حساب نال کلا 2% ایریا ہے پنجاب دا پر پورے دیش نو 60% تو ود جے اناج پیدا کر کے پورے دیش نو دندا تے او 2% تھوڑے سکھ بھن بھرا ہے کلے 2% پر ایسی قوم بہادر قوم نے ایڈی بڑی بے انصافی ایڈا بڑا ظلم ایک قتل عام کیتا گیا قتل عام ایجا قتل عام جی 33 سال ہو گئے اج تک انصاف نہیں انصاف تک کی دینا سی زخم تے نمک چھڑکیا جاتا ہے ہر بار نمک چھڑکیا جاتا ہے بچہ بچہ جانتا اج تسی کلے دنیا چ نہیں دنیا چلے جاؤ کسے چھوٹے جے بچے نو پوچھ لو کی 84 دے قتل عام کی نے کرایا کہیں گے کانگریس دی لیڈرشپ نے راجیو گاندھی تے حکم تے راجیو گاندھی ہو تو پردھان منتری سجن کمار ٹائٹلر ایچ کے ایل بھگت تے دوجے کانگریسی انہوں نے خوش کرن واسطے انہوں نے قتل عام کرایا تے اج ایک انہوں تے کیس بھی نہیں چلن دیتا انہوں نے ہر بار کوشش کی تھی اندھی بری کر دیتا جائے انہوں نے بچاؤن دی کوشش کی تھی اندھی ہے کانگریس پارٹی ایکشن کی لینا سی انہوں نے کوئی منتری بنا دیا کسی نے ایم پی بنا دیا کسی نے خوش کر دیا کیوں کیونکہ کانگریس ڈر دی ہے گاندھی پروار ڈر دا ہے کہ جے سجن کمار ورگے اندر ہو جان پولس اندر کر گے انٹرویٹ کرے تو وہ کہیں گے کہ ساتھو حکم تر راجیو گاندھی نے دیتا سی گاندھی پروار نے دیتا سی ایڈی وڈی بے انصافی تے ہون تسی دیکھ لو
ਆ ਮੈਂ ਖਬਰ ਪੜ੍ਹ ਰਿਹਾ ਸੀ ਕਿ ਅੱਜ ਕਾਂਗਰਸ ਪੰਜਾਬ ਦੀ ਧਰਤੀ ਤੇ ਇੰਦਰਾ ਗਾਂਧੀ ਦਾ ਬੁੱਤ ਲਾਉਣਾ ਚਾਹੁੰਦੀ ਹੈ। ਉਹੀ ਇੰਦਰਾ ਗਾਂਧੀ ਜਿਹਨੇ ਟੈਂਕਾਂ ਤੋਪਾਂ ਨੇ ਆਪਣੇ ਗੁਰੂ ਧਾਮਾਂ ਤੇ ਸ੍ਰੀ ਆਪਣੀ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ। ਜਿਹੜੀ ਪਾਰਟੀ ਕਿਸੇ ਗੁਰੂ ਘਰ ਤੇ ਹਮਲਾ ਕਰ ਸਕਦੀ ਹੈ, ਜਿਹੜੇ ਲੋਕ ਕਿਸੇ ਗੁਰੂ ਘਰ ਤੇ ਹਮਲਾ ਕਰ ਸਕਦੇ ਹੈ, ਕੌਮ ਤੇ ਬੱਚਿਆਂ ਤੇ ਹਮਲਾ ਕਰ ਸਕਦੇ ਹੈ, ਬੀਬੀਆਂ ਤੇ ਹਮਲਾ ਕਰ ਸਕਦੇ ਹੈ ਤੇ ਹਜ਼ਾਰਾਂ ਦਾ ਕਤਲੇਆਮ ਕਰ ਸਕਦੇ ਹੈ, ਉਹ ਇਨਸਾਨ ਨਹੀਂ ਹੈ, ਹੈਵਾਨ ਹੈ। ਇਨਸਾਨ ਨਹੀਂ, ਹੈਵਾਨ ਹੈ। ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਉਹਨਾਂ ਨੂੰ ਯਾਦ ਕਰਨ ਵਾਸਤੇ ਜਿਹਨੇ ਆਪਣੇ ਭੈਣਾਂ ਭਰਾਵਾਂ ਦਾ ਹਜ਼ਾਰਾਂ ਦਾ ਕਤਲੇਆਮ ਇਸ ਗਾਂਧੀ ਪਰਿਵਾਰ ਨੇ ਕਰਾਇਆ। ਇਸ ਜਿਹੜੀ ਸੱਚ ਦੀ ਦੀਵਾਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਬਣਾਈ ਹੈ, ਯਾਦਗਾਰ ਬਣਾਈ ਹੈ, ਮੈਨੂੰ ਯਾਦ ਹੈ ਮਨਜੀਤ ਜੀ, ਸਰਸਾ ਜੀ, ਸਾਰੀ ਹਿੱਤ ਸਾਹਿਬ, ਸਾਰੇ ਲੀਡਰਸ਼ਿਪ ਵੀ ਬੜੀ ਕੋਸ਼ਿਸ਼ ਰਹੀ ਕਿ ਆਪਣੇ ਦਿੱਲੀ 'ਚ ਕੋਈ ਜਗ੍ਹਾ ਦਿੱਤੀ ਜਾਏ ਸਾਨੂੰ ਜਿੱਥੇ ਇਹ ਯਾਦਗਾਰ ਬਣਾਈ ਜਾਏ। ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿਸੇ ਸਰਕਾਰ ਨੇ ਸਾਨੂੰ ਜਗ੍ਹਾ ਨਹੀਂ ਦਿੱਤੀ। ਫਿਰ ਅਖੀਰ 'ਚ ਅਸੀਂ ਕਿਹਾ ਕਿ ਅਸੀਂ ਆਪਣੇ ਗੁਰੂ ਘਰ 'ਚ ਹੀ ਉਹ ਬਣਾਈਏ ਯਾਦਗਾਰ, ਕਿਉਂਕਿ ਬਾਹਰ ਤਾਂ ਸਾਨੂੰ ਕੋਈ ਯਾਦਗਾਰ ਜਗ੍ਹਾ ਵਾਸਤੇ ਦਿੰਦੇ ਨਹੀਂ। ਅਤੇ ਫਿਰ ਜਦੋਂ ਅਸੀਂ ਸ਼ੁਰੂ ਕਰਨ ਲੱਗੇ ਉਦੋਂ ਕਾਂਗਰਸ ਦੀ ਸਰਕਾਰ ਦੀ ਕੋਸ਼ਿਸ਼ ਸੀ ਕਿਵੇਂ ਨਾ ਕਿਵੇਂ ਨੂੰ ਰੋਕਿਆ ਜਾਏ, ਸਟੇਜ ਦਿੱਤੀ ਜਾਏ ਕਿ ਉਹ ਯਾਦਗਾਰ ਨਾ ਬਣੇ। ਅਤੇ ਮੈਂ ਵਧਾਈ ਦੇਣਾ ਚਾਹੁੰਦਾ ਗੁਰਦੁਆਰਾ ਕਮੇਟੀ ਨੂੰ ਜਿਨ੍ਹਾਂ ਨੇ, ਮਨਜੀਤ ਜੀ ਨੇ ਬੜੀ ਹਿੰਮਤ ਨਾਲ ਆ ਯਾਦਗਾਰ ਬਣਾਈ ਜਿੱਥੇ ਅੱਜ ਆਪਾਂ ਇੱਥੇ ਇਕੱਠੇ। ਮੈਂ ਮਨਜੀਤ ਜੀ ਨੂੰ ਬੇਨਤੀ ਵੀ ਕਰਾਂਗਾ ਕਿ ਇੱਥੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਇੱਥੇ ਦਿਖਾ ਕੀਤਾ ਜਾਏ, ਹਰ ਰੋਜ਼ ਕੀਤਾ ਜਾਏ, ਅਤੇ ਆਪਣੀ ਕੌਮ ਨੂੰ ਖਾਸ ਕਰਕੇ ਆਪਣੇ ਬੱਚਿਆਂ ਨੂੰ ਪਤਾ ਲੱਗੇ ਕਿ ਇੱਥੋਂ ਆਪਣੀ ਕੌਮ ਨਾਲ ਕਿੱਡਾ ਜ਼ੁਲਮ ਹੋਇਆ। ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਉਹ ਕੌਮਾਂ ਖਤਮ ਹੋ ਜਾਂਦੀਆਂ, ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ, ਆਪਣੇ ਦੁਸ਼ਮਣਾਂ ਨੂੰ ਯਾਦ ਰੱਖਦੀਆਂ ਅਤੇ ਉਹਨਾਂ ਦੁਸ਼ਮਣਾਂ ਤੋਂ ਬਦਲਾ ਲੈਂਦੀਆਂ, ਉਹ ਚੜ੍ਹਦੀ ਕਲਾ 'ਚ ਰਹਿੰਦੀਆਂ। ਅੱਜ ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋਏ ਸੀ, ਸਾਰੇ ਧਰਮਾਂ ਦੇ ਮਹਾਂਪੁਰ ਇਕੱਠੇ ਹੋਏ ਸੀ। ਕਾਰਨ ਹੈ, ਆ ਕਿਸੇ ਧਰਮ ਨੇ ਹਮਲਾ ਨਹੀਂ ਕੀਤਾ ਆਪਣੇ ਕੌਮ 'ਤੇ, ਇੱਕ ਕਾਂਗਰਸ ਪਾਰਟੀ ਨੇ, ਉਹਨਾਂ ਗਾਂਧੀ ਪਰਿਵਾਰ ਨੇ ਹਮਲਾ ਕਰਾਇਆ। ਬਹੁਤ ਇੱਥੇ ਮੈਂ ਯਾਦਗਾਰ ਦੇਖ ਰਿਹਾ ਸੀ ਹਿੰਦੂ ਭਰਾਵਾਂ ਦੇ ਨਾਂ, ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰ ਦਿੱਤੀਆਂ ਆਪਣੇ ਸਿੱਖ ਭਰਾਵਾਂ ਪਰਿਵਾਰਾਂ ਨੂੰ ਬਚਾਉਣ ਵਾਸਤੇ, ਮੁਸਲਿਮ ਪਰਿਵਾਰਾਂ ਦੇ ਨਾਂ ਹੈ, ਕ੍ਰਿਸਚਨ ਪਰਿਵਾਰਾਂ ਦੇ ਨਾਂ ਹੈ। ਇੱਥੇ ਉਹਨਾਂ ਫੌਜੀਆਂ ਦੇ ਨਾਂ ਹੈ ਜਿਨ੍ਹਾਂ ਨੂੰ ਕੋਈ ਛੁੱਟੀ ਆ ਰਿਹਾ ਸੀ, ਕੋਈ ਕਿਤੇ ਜਾ ਰਿਹਾ ਸੀ, ਆਪਣੀ ਵਰਦੀ ਸੀ, ਉਹਨਾਂ ਦਾ ਕਤਲੇਆਮ ਪੂਰੇ ਦੇਸ਼ ਕੀਤਾ ਗਿਆ। ਅਤੇ ਹਰ ਸਾਲ ਐਸੀ ਜਗ੍ਹਾ 'ਤੇ ਆਪਾਂ ਜਿਵੇਂ ਯਾਦਗਾਰ 'ਤੇ ਆਪਾਂ ਬੇਨਤੀ ਕਰਦਾ ਸਾਰੇ ਲੋਕ ਆਪਾਂ ਇਕੱਠੇ ਹੋਈਏ। ਇਨਸਾਫ ਦੀ ਲੜਾਈ, ਮੈਂ ਇੰਨਾ ਕਹਿਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਵਚਨਬੰਧ ਹੈ, ਅਸੀਂ ਲਗਾਤਾਰ ਇਨਸਾਫ ਦੀ ਲੜਾਈ ਲੜਦੇ ਰਹਾਂਗੇ ਜਦੋਂ ਤੱਕ ਦੋਸ਼ੀ ਅੱਜ ਸੱਜਣ ਕੁਮਾਰ ਵਰਗੇ ਦੋਸ਼ੀ ਫੜੇ ਨਾ ਜਾਣ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜੀ ਯਾਦਗਾਰ, ਕਿਉਂਕਿ ਉਸ ਦਿਨ 84-33 ਸਾਲ ਪਹਿਲੇ ਇਕੱਲੇ ਦਿੱਲੀ ਨਹੀਂ, ਕਾਨਪੁਰ ਦੇਸ਼ ਦੇ ਕੋਨੇ ਕੋਨੇ 'ਚ ਆਪਣੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਹੋਇਆ। ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਵੀ ਯਾਦਗਾਰ ਬਣਾਏ ਕਿ ਲੋਕ ਸੰਗਤਾਂ ਉੱਥੇ ਆ ਕੇ ਹਰ ਸਾਲ ਪਰਮਾਤਮਾ ਦੇ ਚਰਨਾਂ 'ਚ ਉੱਥੇ ਆ ਕੇ ਅਰਦਾਸ ਵੀ ਬੇਨਤੀ ਕਰਨ। ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਸਦਾਰ ਜੀ ਨੇ ਸਾਰਿਆਂ ਨੂੰ ਆਦੇਸ਼ ਵੀ ਦਿੱਤੇ ਹੈ ਕਿ ਸਾਰੀ ਕੌਮ ਅਰਦਾਸ ਕਰੇ, ਉਹਨਾਂ ਪਰਿਵਾਰਾਂ ਵਾਸਤੇ ਅਰਦਾਸ ਕਰੇ ਜਿਨ੍ਹਾਂ ਨੂੰ ਇਸ ਕਾਂਗਰਸ ਦੀ, ਇਸ ਗਾਂਧੀ ਪਰਿਵਾਰ ਨੇ ਕਤਲੇਆਮ ਕਰਾਇਆ, ਉਹਨਾਂ ਦੀ ਪਰਿਵਾਰਾਂ ਦੀ ਚੜ੍ਹਦੀ ਕਲਾ ਵਾਸਤੇ ਅਤੇ ਉਹਨਾਂ ਰੂਹਾਂ ਨੂੰ ਅਸ਼ਾਂਤੀ ਵਾਸਤੇ ਉਹ ਅਰਦਾਸ ਅੱਜ ਕੀਤੀ ਹੈ, ਸਾਰੇ ਆਪਾਂ ਨੂੰ ਕਰਨੀ ਚਾਹੀਦੀ ਹੈ। ਮੈਂ ਅਖੀਰ ਵਿੱਚ ਸਾਰੇ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਨੂੰ ਆਪਣਾ ਇਤਿਹਾਸ ਭੁੱਲਣਾ ਨਹੀਂ ਚਾਹੀਦਾ, ਪਰ ਇਤਿਹਾਸ ਤੋਂ ਸਿੱਖਣਾ ਚਾਹੀਦਾ ਅਤੇ ਆਪਣੇ ਦੁਸ਼ਮਣਾਂ ਨੂੰ ਪਛਾਣਨਾ ਚਾਹੀਦਾ,
ਤੇ ਆਪਾਂ ਲੜਾਈ ਲੜੀਏ, ਲੜਦੇ ਰਹੀਏ ਜਦੋਂ ਤੱਕ ਇਨਸਾਫ ਨਹੀਂ ਮਿਲਿਆ। ਤੇ ਮੈਨੂੰ ਪੂਰੀ ਆਸ ਹੈ ਪਰਮਾਤਮਾ ਇੱਕ ਦਿਨ ਜ਼ਰੂਰ ਇਨਸਾਫ ਦਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ